सारे ने प्यार भरी सत श्री अकाल। करते हैं वीडियो की शुरुआत फिर तो आ गए सी खेत अपने तो मक्की नू रे पाता दोबारा कल हफ्ते बाद जानी दोबारा वाला रे यूरिया लाता कट्टू फिर तो बाकी लगे सी बाजरा बीजन तो मशीन इन्ने के काम लिए कड़ी नहीं फिर तो कनालक होनी है मसा है तो बी पिया से अपने को न्यूट्री फीड का जोड़ा काटा वाला बाजरा पिछले साल का पिया से किलो का तो उसो अद्धा कि किलो बी कढ़ लें फिर तो बाकी बीज दें फिर आ गया ट्रैक्टर लेके हिंदर भी कल बाती सी केरा हला ना तो बाकी फिर अज बीज दें कि हवा चलती है पूरी तो कणक रंग बटाउन लग गई वा एकदम ही हो लग गई हूँ सुनहरी रंग चा वे तो बाकी चलो लेट तो होगी बाढ़ी इस बार पिछले साल नो चलो देख रहे हैं बाकी कि मौसम बनता हजे तो रंग ढंग बदलते आता हजे तो पता नहीं बाकी बढ़े तो पता लगना जो कणक बढ़ी गई मौसम कि रहा वा धुप वैसे लग गई है वधिया इन्ना कहना मूँह जहा भर जूगा पैली का तो थोड़ी जी चाहिए इनू गैली है जिमें हम छिट्टे बीजन लगे आप आम मैं वैसे यही कहना हूं भी इनू मशीन बीजो इनू बाजरे क्योंकि हरा घट हों नहीं फिर देख सकते पैली हूँ भुर जे गई है मूँह जहा जानी भुर गया इन्ने के नाल ही लम्मे लोट ही बहा दें थोड़ा चढ़ाई घट है खेत की इधर भी ला दी निको ओ आ बट भी नरोआ कर दे पहले ही मिट्टी ला के आ मिट्टी ला दे चंगी तरह इतने तक चेपा चेपा चाड़ दे चंगी तरह लम्बे लोट ही बाद दो बारी बाहर डूंगा लाउण दा लोड़ नहीं बस बाहर डूंगा नहीं लोड़ इनू बाहर डूंगे की लोड़ नहीं बस ते आ बाजरा पिछले साल वैसे बचिया पिया सीगा पैकेट जिहा है एक ते गर्दे नाल भरिया पिया पूरा ये आ गया न्यूट्री फीड तो नवे का रेट हजे पता नहीं है कि एडवांटा कंपनी का है तो एक किलो यदी हैगी है पैकिंग जगह थोड़ी चाहना औखा हो जाता ट्रैक्टर में ता करके स्कीम से फिर अभी होर लम्बे लोट ही ला दें तो इदा ही छिट्टा देकर फिर बाधा कोई चक्कर नहीं है यदा तो दाना इधर उधर फैल ही जाना वा जीते चाचा लिया सुभागा तो ये मगर टांके नहीं लिया सके तो उदो ट्रैक्टर मगर पाया खड़ा सी उदा ही फिर लै चाचा इधर तो इन सुभागा मार लें कि आ जगह चोल जी है तो इनू सुभागा मार के घेरा छट्टा दे के फिर दौर ला लाँगे ये आ गया छत्ती तो दास जिद ना उदो आलू बाही किए थे तविया पा के ये सानू नहीं पता ये बारे डंडा ढिला करने वाला वा डंडा कर ढिला जो ये ट्रैक्टर आए थे उदो इन्हों की पूरी चढ़ाई सी ते पूरी शो वधिया लगती से 3600 तो बाद 3610 आया सी इस टाइम हुण बढ़ेपे च कह सकते हैं भी चलिया गया ट्रैक्टर पर ये पूरा सांभिया होया चाचे का तो पूरा ए क्लास कह सकते हैं अज भी किसी पास यदि खामी नहीं मतलब तो पूरा काम लेने तो हूँ भी
ਚੱਲ ਆ ਜਾ ਖੋਲ ਲਾ ਪੈਕਟ ਫਿਰ ਛਿੱਟਾ ਦੇ ਦਾਂਗੇ ਤੇ ਵੀ ਦੇਖ ਸਕਦੇ ਆ ਕਿ ਮੈਂ ਬਾਜਰੇ ਦਾ ਪੂਰਾ ਮੋਟਾ ਵਾ ਤੇ ਦਵਾਈ ਲੱਗੀ ਹੋਈ ਹੈ ਇਹਨੂੰ ਤੇ ਪਿਛਲੇ ਸਾਲ ਦਾ ਇਹ ਕੋਈ ਚੱਕਰ ਨਹੀਂ ਹੈਗਾ ਤੇ ਕਰਦਾ ਕੰਮ ਸਟਾਰਟ ਵਿੱਚ ਤੇਰਾ ਛਿੱਟਾ ਦੇਣਾ ਕਹਿੰਦਾ ਹਵਾ ਚੱਲਦੀ ਆ ਥੋੜ੍ਹੀ ਜੀ ਅਤੇ ਛਿੱਟਾ ਦੇਣਾ ਪੈਣਾ ਟਕਾ ਕੇ ਥੋੜ੍ਹਾ ਜਿਹਾ ਇਹਦਾ ਬੀਜ ਥੋੜ੍ਹਾ ਵੀ ਚੱਲ ਜਾਂਦਾ ਵਾ ਅਤੇ ਹੱਥ ਥੋੜ੍ਹਾ ਜਿਹਾ ਜ਼ਿਆਦਾ ਚਲਾਉਣਾ ਪੈਣਾ ਆਪਾਂ ਨੂੰ ਅਤੇ ਅੱਧਾ ਕਿਲੋ ਵੀ ਪੈਣਾ ਕਨਾਲ ਦਾ ਚਾਰ ਕਿਲੋ ਵੀ ਕਿੱਲੇ ਦਾ ਆਉਂਦਾ ਵਾ ਤਕਰੀਬਨ ਅਤੇ ਛਿੱਟੇ ਦਾ ਕੰਮ ਨਿਬੜ ਗਿਆ ਅਤੇ ਦੋ ਵਾਰੀ ਛਿੱਟਾ ਦੇ ਤਾ ਕੇ ਨਾ ਲਗਾ ਕੇ ਅਤੇ ਅੱਧਾ ਪੈਕਟ ਬਚ ਗਿਆ ਤਕਰੀਬਨ ਅਤੇ ਅੰਦਾਜ਼ੇ ਨਾਲ ਹੀ ਦੇਤਾ ਸੀਗਾ ਛਿੱਟਾ ਇਹਦਾ ਅਤੇ ਬਾਕੀ ਕੋਈ ਬਾਹਲਾ ਲੰਮਾ ਚੌੜਾ ਨਹੀਂ ਕੰਮ ਹੈਗਾ ਗਿਣਤੀ ਬਿਣਤੀ ਵਾਲਾ ਇਹਦਾ ਅਤੇ ਅੰਦਰ ਲੱਗ ਗਿਆ ਹਲਾਂ ਨਾਲ ਦੋਰ ਲਾਉਣ ਲੰਮੇ ਲੋਟ ਹੀ ਵਾਹਾਂਗੇ ਇਹਨੂੰ ਅਤੇ ਉਦੋਂ ਬਾਅਦ ਸੁਹਾਗਾ ਮਾਰ ਕੇ ਇਹਦਾ ਕੰਮ ਕਰ ਦਿੰਦੇ ਹਾਂ ਖਤਮ ਅਤੇ ਮੂੰਗੀ ਵਾਲੀਆਂ ਪੈਲੀਆਂ ਅਤੇ ਆ ਪੱਠਿਆਂ ਪੁੱਠਿਆਂ ਵਾਲੀਆਂ ਪੈਲੀਆਂ ਹੋਣੀ ਵੱਧ ਆਈਆਂ ਵਾ ਅਤੇ ਕੱਲ੍ਹ ਦੇ ਟਰੈਕਟਰ ਜਾਣੀ ਚੱਲਦੇ ਆ ਵਾਹ ਵਹਾਈ ਨੂੰ ਅਤੇ ਮੂੰਗੀਆਂ ਵਾਂਗੀਆਂ ਕਾਫੀ ਲੇਟ ਹੋ ਗਿਆ ਮਤਲਬ ਕਹਿਣ ਦਾ ਅੱਠ ਦਸ ਦਿਨ ਦੇ ਦਸ ਦਿਨ ਹੀ ਲੇਟ ਹੋ ਗਈਆਂ ਤਕਰੀਬਨ ਅਤੇ ਜਿਹੜੇ ਖੇਤ ਵਿਹਲੇ ਸੀਗੇ ਮਜ਼ਬੂਰੀ ਕਾਰਨ ਬਾਹਰ ਨਹੀਂ ਹੋਏ ਅਤੇ ਮੀਂਹ ਪੈ ਗਿਆ ਲੋਕਾਂ ਦੇ ਵਾਹੇ ਹੋਏ ਖੇਤਾਂ 'ਚ ਦੁਬਾਰਾ ਫੇਰ ਅਤੇ ਮੇਰੇ ਲੋਕ ਅੱਜ ਭਲਕ ਹੁਣ ਬਿਜਾਈ ਸ਼ੁਰੂ ਹੋ ਜਾਣੀ ਆ ਮੂੰਗੀ ਦੀ ਅਤੇ ਸੁਹਾਗਾ ਮਾਰ ਕੇ ਦੇ ਤਾ ਛਿੱਟਾ ਅਤੇ ਹੁਣ ਐਂ ਪੱਧਰ ਜਿਹਾ ਲੱਗਦਾ ਦੇਖਣ ਨੂੰ ਖੇਤ ਇੱਧਰ ਚਾਚੇ ਤੋਂ ਪੁੱਛਦੇ ਹਾਂ ਕਿਹੜਾ ਮਾਡਲ ਆ ਇਹ ਅਤੇ ਕਿੰਨੇ ਦਾ ਆਇਆ ਸੀ ਉਸ ਟਾਈਮ ਹੁਣ ਤਾਂ ਜੌਂਡੀਅਰ ਚਾਚੇ ਕੋਲ 50-50 D4x4 ਇਹਦੇ ਨਾਲ ਮਤਲਬ ਇਹ ਤਾਂ ਥੋੜ੍ਹਾ ਜਿਹਾ ਲੋਡ ਘੱਟ ਗਿਆ 4 ਸਾਲ ਤੋਂ ਕਿਵੇਂ ਚਾਚਾ ਕਿਹੜਾ ਮਾਡਲ ਆਇਆ ਮੈਂ ਕਿਹਾ 92 'ਚ ਬੰਦ ਹੋਇਆ ਇਹ 94 'ਚ ਉਦੋਂ ਕੀ ਕੀਮਤ ਸੀ ਇਹਦੀ ਉਹਨਾਂ ਦਾ ਮੈਂ ਕਹਿੰਦਾ ਹੁਣ ਵੇਖ ਜੂ ਹੈਨਾ ਨਹੀਂ ਸਾਫ਼ ਆ ਬਾਕੀ ਤਰ੍ਹਾਂ ਸਾਂਭਿਆ ਕਰਕੇ ਥੋੜ੍ਹਾ ਜਿਹਾ ਟਰੈਕਟਰ ਛੋਟਾ ਜਿਹਾ ਲੱਗਦਾ 3600 ਦਾ ਛੋਟਾ ਲੱਗਦਾ ਦੇਖਣ ਨੂੰ ਉਹਦੀ ਸੋਜ ਗਾਂਹ ਨੂੰ ਜਾਂਦੀ ਕਰਕੇ ਥੋੜ੍ਹਾ ਜਿਹਾ ਮੂੰਹ ਜਾਂ ਗਾਂਹ ਨੂੰ ਕੱਢਦਾ ਜਿਵੇਂ ਠੋਡੀ ਜੀ ਨਹੀਂ ਗਾਂਹ ਨੂੰ ਗੁਣਾਈ ਹੁੰਦੀ ਉਹਦੀ ਇਹ ਥੋੜ੍ਹਾ ਜਿਹਾ ਛੋਟਾ ਲੱਗਦਾ ਦੇਖਣ ਨੂੰ ਉਹਦੇ ਨਾਲ ਅਤੇ ਕਣਕ ਫਿਰ ਕੀ ਕਹਿੰਦੀ ਹੁਣ ਚਲ ਮੈਂ ਕਿਹਾ ਲੰਮੇ ਲੋਟ ਹੀ ਵਾਹ ਦੇ ਆਈ ਬਸ ਹੋ ਜਾਣਾ ਸੈੱਟ ਇਹਨੇ ਬਾਕੀ ਮੱਕੀ ਦੇਖ ਸਕਦੇ ਹਾਂ ਚੱਲ ਭਾਈ ਅਤੇ ਮੋਟਰ ਦਾ ਸਟਾਰਟਰ 'ਚੋਂ ਫਿਊਜ ਉੱਡਿਆ ਹੋਇਆ ਸੀਗਾ ਇੱਧਰੋਂ ਸੁੱਚ 'ਚੋਂ ਅਤੇ ਚੱਲੀ ਨਹੀਂ ਸੀ ਅੱਗੇ ਅਤੇ ਹੁਣ ਇੱਕ ਅੱਧੇ ਦਿਨ ਨੂੰ ਚਲਾਉਣੀ ਪੈਣੀ ਆਪਾਂ ਨੂੰ ਮਤਲਬ ਅਤੇ ਤਾਂ ਕਰਕੇ ਲੱਗੇ ਸੀ ਤਿਆਰੀ ਕਰਨ ਲੈਟ ਆਈ ਹੋਈ ਹੈ ਅਤੇ ਮੱਕੀ ਪੂਰੀ ਸੈੱਟ ਆ ਆਹ ਚੜ੍ਹੇ ਦੇ ਕੋਲ ਇੱਕ ਪਟਾ ਜਿਹਾ ਹੈਗਾ ਹਲਕਾ ਜਿਹਾ ਜਿਵੇਂ 2-4 ਇੰਚ ਦਾ ਫਰਕ ਹੈ ਇਹਦਾ ਹਾਈਟ ਦਾ ਅਤੇ ਬਾਕੀ ਠੀਕ ਆ ਜੀ ਨਗਰ ਦਾ ਕੋਈ ਚੱਕਰ ਨਹੀਂ ਹੈਗਾ ਅਤੇ ਬਾਕੀ ਇੱਕ ਸਾਰਾ ਪੂਰੀ ਅਤੇ ਸੁੰਡੀ ਵਾਲੀ ਸਪਰੇਅ ਆਪਾਂ ਇੱਥੇ 2 ਕੀਤੀਆਂ ਵਾ ਹੁਣ ਤੱਕ ਅਤੇ ਬਾਕੀ ਲੱਗੂ ਪਤਾ ਮੌਕੇ 'ਤੇ ਵੀ 2 ਨਾਲ ਹੀ ਸਰਦਾ ਜਾਂ ਕਿੱਦਾਂ ਵਾ ਹਜੇ ਤੱਕ ਤਾਂ ਠੀਕ ਆ ਦੇਖ ਸਕਦੇ ਹਾਂ ਪੱਤੇ ਪੁੱਤੇ ਕੋਈ ਇੱਥੇ ਲੱਗਦਾ ਨਹੀਂ ਨੁਕਸਾਨ ਸੁੰਡੀ ਦਾ ਅਤੇ ਕੱਲ੍ਹ ਯੂਰੀਆ ਪਾ ਕੇ ਘੇਰਾ ਇਹਦਾ ਕੰਮ ਖਤਮ ਕਰਤਾ ਜਾਣੀ ਦੂਜਾ ਰੇਹ ਦਾ ਅਤੇ ਇੱਕ ਰੇਹ ਰਹਿੰਦਾ ਵਾ ਉਹ ਦੇਖਾਂਗੇ ਪਾਣੀ 'ਤੇ ਅਤੇ
ਕਣਕ 222 ਤੇ ਰੰਗ ਬਟਾਇਆ ਹੀ ਹੈ ਦਿਨੋਂ ਦਿਨ ਹੁਣ ਕਹਿ ਰਹੀ ਖੜਕਣ ਲੱਗ ਗਈ ਹੈ ਜਾਨੀ ਤੇ ਹੁਣ ਇੱਦਾਂ ਹੋ ਜਾਣਾ ਇਹਨੇ ਜਿਵੇਂ ਨੋਟ ਨਹੀਂ ਆਪਾਂ ਧੋ ਕੇ ਸੁਕਾ ਲੈਂਦੇ ਬਾਅਦ 'ਚ ਆਵਾਜ਼ ਕਰਦਾ ਅਤੇ ਬਾਕੀ ਵੇਟ ਵੂਟ ਦਾ ਤਾਂ ਲੱਗੂ ਹੁਣ ਮੰਡੀ 'ਚ ਜਾ ਕੇ ਪਤਾ ਹਜੇ ਕਿਵੇਂ ਮੌਸਮ ਰਹਿੰਦਾ ਆਉਣ ਵਾਲੇ ਟਾਈਮ 'ਚ ਅਤੇ ਚੱਲਦੇ ਹਾਂ ਘਰ ਨੂੰ ਫਿਰ ਬਣ ਗਿਆ ਉਹ ਤਾਂ ਨਰਮ ਆਉਂ ਕੱਚਾ ਹੈ ਨਾ ਹਜੇ ਥੋੜ੍ਹਾ ਜਿਹਾ ਕੱਚਾ।